स्वागत है किसान वीरो तुहाडा सिदक डेयरी फार्मिंग दे विच। किसान वीरो अज जिहड़ी वीडियो बना रहे हैं पिंड सुखानंद मोगे जिले का यह पिंड है तहसील बाघा पुराना पैंदी है भगता भाई इहनू नेड़ रह जांदा है जिहड़े घर चों अज वीडियो बना रहे हैं इत्थे भी दोस्तों वीर दा वपार दा काम आ चंगीआं गावां आउंदीआं जिन्हां दे विचों जे आपां गल करिए शुरुआत दे विच गां बहुत चंगी सी जिहदा थोड़ा टाइम पहलां ही सौदा होया वीर हजे इत्थे ही है जिन्हां ने खरीदी है ते इधरों जिहड़े नाग तुसीं इस टाइम देखोगे ये विक्री वाले है तीन गावां गब्बण जिहड़ियां सून दे नेड़ आ थोड़ा थोड़ा टाइम लैंदियां ते चार वैड़ा अगे तुसीं वछियां देखोगे इन्हां चों कुछ गब्बण चैक पास आ कन्फर्म चैक पास तुसीं करवा सकदे हो। सो ये नाग दोस्तों विक्री वाले आ जिहड़े अज तुहानूं दिखाउणे आ कुल सत्त नाग इस घर दे विच वपार दा बाई जी होरां दा काम आ पशु रूटीन च आउंदे आ चंगीआं गावां दुध वालीआं आउंदीआं रहिंदीआं ते नाल वैड़ां वी जिहड़ियां उह आ जांदीआं जिहड़ियां असर गब्बण वैड़ां। सो आपां वीडियो दी शुरुआत दोस्तों इधरों ਐ ਕਰਾਂਗੇ ਬਹੁਤ ਚੰਗੀ ਗਾਂ ਤੋਂ ਤੇ ਉਦੋਂ ਬਾਅਦ ਸਾਰੇ ਨਾਲ ਤੁਹਾਨੂੰ ਦਿਖਾ ਦਾਂ ਬਾਈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਨਾਮ ਦੱਸ ਦੀ ਵੀਰ। ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਠੀਕ ਹੈ ਲਵਪ੍ਰੀਤ ਬਾਈ, ਵਪਾਰ ਦਾ ਕੰਮ ਆਪਣਾ ਹਨਾ? ਹਾਂਜੀ ਹਾਂਜੀ। ਠੀਕ ਹੈ ਜਿਹੜੀ ਤੇਰੇ ਨਾਲ ਗਾਂ ਖੜੀ ਹੈ ਬਾਈ ਕਿੰਨਵਾਂ ਸੂਆ ਸੁਣਦੀ? ਇਹ ਦੂਜਾ ਸੂਆ ਵੈਡ ਸੁਣਦੀ ਹੈ ਜੀ। ਕਿੰਨੇ ਕੁ ਦਿਨ ਲਊਗੀ ਬਈ? ਇਹ ਹਜੇ ਹਫ਼ਤਾ ਲੈ ਜੂ, ਦੁੱਧ ਆਪਣੀ 35 ਲੀਟਰ ਦੀ ਗਾਰੰਟੀ ਹੈ ਜੀ ਇਹਦੀ। ਠੀਕ ਹੈ ਹਫ਼ਤਾ ਹਜੇ ਲੈ ਜੂਗੀ। ਹਾਂਜੀ। ਰੇਟ ਕੀ ਰੱਖਿਆ ਇਹਦਾ? ਰੇਟ ਇਹਦਾ 95,000 ਜੀ। 95,000? ਹਾਂਜੀ। ਖੋਲੀ ਨੂੰ ਦੋਸਤੋ ਡਿਮਾਂਡ 95,000 ਦੀ ਹੈ। ਦੂਜਾ ਸੂਆ ਇਸ ਗਾਂ ਨੇ ਸੋਹਣਾ, ਵੱਡੀ ਗਾਂ ਦੋਸਤੋ, ਦੁੱਧ ਵਾਕਈ ਪਿਆਊਗੀ। ਬਰੀਡ ਦੇਖ ਸਕਦੇ ਹੋ, ਬਹੁਤ ਸੋਹਣਾ ਚਿਹਰਾ, ਕੱਦ ਬਹੁਤ ਆ, ਵੇਲ ਚੰਗੀ ਹੈ, ਥਣ ਬਹੁਤ ਸੋਹਣੇ ਨਿਖੜਵੇ ਆ। ਬਾਕੀ ਹਜੇ ਦੋਸਤੋ ਹਫ਼ਤਾ 10 ਦਿਨ ਲੈ ਜੂਗੀ ਤਾਂ ਹਵਾਨਾ ਬਹੁਤ ਤਕੜਾ ਬਣਾ ਜਾਣਾ। ਵੱਡੀਆਂ ਗਾਵਾਂ 'ਚ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ ਉੱਥੋਂ ਵੀ ਇਹਦਾ ਕੱਦ ਕਾਠ ਵੀ, ਮਿਲਕ ਵੇਣ ਵੀ ਚੰਗੀ ਆਉਂਦੀ ਹੈ, ਥਣ ਬਿੱਥੀ 'ਤੇ ਲੱਗਾ, ਨਿਖੜਵਾਂ ਥਣ ਆ ਅਤੇ ਸਾਈਜ਼ ਵੀ ਥਣ ਦਾ ਬਹੁਤ ਸੋਹਣਾ, ਹੱਥੀਂ ਚਵਾਈ ਹੋ ਸਕਦੀ ਆ। ਸੋਹਣੀ ਗਾਂ ਦੋਸਤੋ ਵਿਕਰੀ ਵਾਸਤੇ ਜਿਹੜੀ ਪਹਿਲੇ ਨੰਬਰ 'ਤੇ, ਤੁਸੀਂ ਆ ਕੇ ਜ਼ਰੂਰ ਦੇਖਿਓ ਜਿਹੜਾ ਵੀਰ ਚੰਗੇ ਪੈਸੇ ਲਾਉਣੇ ਚਾਹੁੰਦਾ। ਥਣਾਂ 'ਚ ਬਿੱਥੀ ਜ਼ਰੂਰ ਨੋਟ ਕਰ ਲਿਓ, ਚੰਗੀ ਹੈ, ਮਿਲਕ ਵੇਣ ਅੱਗੋਂ ਚੰਗੀ ਸੋਹਣੀ ਆਉਂਦੀ ਹੈ। ਇਹਦੋਂ ਅੱਗੇ ਦੋਸਤੋ ਦੋ ਗਾਵਾਂ ਹੋਰ ਆ ਜਿਹੜੀਆਂ ਸੂਣ ਦੇ ਨੇੜ ਹੈ। ਲਵਪ੍ਰੀਤ 2 ਨੰਬਰ ਵਾਲੀ ਗਾਂ ਬਾਈ? ਇਹ ਜੀ ਦੂਜਾ ਸੂਆ ਸੁਣਦੀ ਹੈ, ਇਹਦੀ ਆਪਣੀ 26 ਲੀਟਰ ਦੀ ਗਰੰਟੀ ਆ ਪੂਰੀ। ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ ਬਾਈ? ਇਹ ਵੀ ਹਫ਼ਤੇ ਹੀ ਲੈ ਜੂਗੀ ਜੀ। ਇਹਦਾ ਰੇਟ ਕੀ ਰੱਖਿਆ? ਇਹਦਾ ਰੇਟ 65,000 ਰੁਪਇਆ। ਖੋਲੀ ਨੂੰ ਦੋਸਤੋ ਥੋੜੀ ਜਿਹੀ ਬਰੀਡ ਕਰੋਸ ਹੈ, ਦੂਜਾ ਸੂਆ 26 ਕਿਲੋ ਗਰੰਟੀ ਬਾਈ ਕਹਿੰਦਾ ਵੀ ਮੇਰੀ ਹੋਊਗੀ, ਬਰੀਡ ਥੋੜੀ ਜਿਹੀ ਕਰੋਸ ਆ, ਥਣ ਬਹੁਤ ਸੋਹਣੇ ਆ, ਦਰਮਿਆਨਾ ਕੱਦ ਹੈ, ਹਵਾਨਾ ਚੰਗਾ, ਹਜੇ ਹਫ਼ਤਾ ਲੈਂਦੀ ਹੈ, ਸੋਹਣੀ ਤਿਆਰ ਹੋ ਜੂਗੀ। ਇਹ ਵੀ ਹਫ਼ਤੇ ਵਿੱਚ ਦੀ ਪਸ਼ੂ, ਗਾਵਾਂ ਦੀ ਜੇ ਗੱਲ ਕਰੀਏ ਤਾਂ ਬਹੁਤ ਫਰਕ ਪੈ ਜਾਂਦਾ ਦੋਸਤੋ, ਹਫ਼ਤੇ ਹਫ਼ਤੇ ਬਾਅਦ ਜਿਹੜਾ ਜੇ ਇਹਨਾਂ ਨੂੰ ਦੇਖਣਾ ਹੋਵੇ ਤਾਂ ਦੁੱਗਣੀਆਂ ਤਿਆਰ ਹੋ ਜਾਣਗੀਆਂ ਜਿੰਨੀਆਂ ਅੱਜ ਤੁਹਾਨੂੰ ਦੱਸਦੀਆਂ ਇੱਦੋਂ, ਕਿਉਂਕਿ ਹਫ਼ਤਾ ਬਹੁਤ ਹੁੰਦਾ ਗਾਂ ਵਾਸਤੇ ਦੁੱਧ ਲਾਉਣ ਵਾਸਤੇ। ਜੇ ਆਪਾਂ ਗੱਲ ਕਰੀਏ ਹਵਾਨਾ ਦੇਖ ਸਕਦੇ ਹੋ, ਥਣ ਵੀ ਬਹੁਤ ਸੋਹਣਾ। ਇਹਦੋਂ ਅੱਗੇ ਇੱਕ ਹੋਰ ਕ੍ਰੋਸ ਬਰੀਡ 'ਚ ਗਾਂ, ਇਹਦੀ ਕੀ ਡਿਟੇਲ ਆ ਬਾਈ? ਬਈ ਇਹ ਹਜੇ 15-16 ਦਿਨ ਲੈ ਜੂਗੀ ਵੈੜਾ। ਸੂਆ ਕਹਿੰਦਾ ਮੈਂ ਇਹਦਾ? ਇਹ ਤੀਜਾ ਸੂਆ ਸੂਗੀ ਜੀ। ਤੀਜਾ ਸੂਆ? ਹਾਂਜੀ। ਠੀਕ ਹੈ, ਇਹਦਾ ਰੇਟ ਕੀ ਰੱਖਿਆ? ਇਹਦਾ ਰੇਟ ਜੀ 48,000 ਰੁਪਇਆ ਰੱਖਿਆ। 48? ਹਾਂਜੀ। ਠੀਕ ਹੈ, ਖੋਲੀਆਂ ਨੂੰ ਮੜੇ ਦੋਸਤੋ, 48,000 ਕ੍ਰੋਸ ਬਰੀਡ ਹੈ, ਦਰਮਿਆਨੇ ਕੱਦ ਕਾਠ ਦੀ ਹੈ, ਕੱਦ ਬਾਹਲਾ ਵੱਡਾ ਨਹੀਂ ਗਾ, ਹਜੇ 15 ਦਿਨ ਲੈਂਦੀ ਹੈ, 15 ਦਿਨਾਂ ਦੀ ਕੱਚੀ ਹੈ, ਥਣ ਸੋਹਣੇ ਹੈ, ਕੱਦ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੋਸਤੋ ਤੁਰਦੀ ਵੀਡੀਓ ਦੇ ਵਿੱਚ ਜੋ ਗਾਂ ਦਿਸਦੀ ਹੈ। ਬਾ ਮੋੜ ਲਾ ਬਈ, ਕੱਦ ਛੋਟਾ ਹੀ ਆ ਅਤੇ ਪਰ ਵਜਨ ਗਾਂ ਦਾ ਚੰਗਾ, ਵੇਟ ਜਿਹੜਾ ਉਹ ਕਾਫੀ ਦਿਖਾਉਂਦੀ ਹੈ, ਥਣ ਸੋਹਣੇ ਹੈ, ਚਾਰੇ ਥਣ, ਬਾਕੀ ਹਜੇ 15 ਦਿਨਾਂ ਦੀ ਕੱਚੀ ਆ ਤਾਂ ਹਜੇ ਦਾ ਟਾਈਮ ਰਹਿੰਦਾ ਦੋਸਤੋ ਤਿਆਰ ਹੋਣ ਦੇ ਵਿੱਚ, 15 ਦਿਨਾਂ 'ਚ ਗਾਂ ਤਿਆਰ ਹੋਊਗੀ। ਸੋ ਇਹ ਕ੍ਰੋਸ ਬਰੀਡ 'ਚ ਹੈ, ਇਹ 3 ਦੁੱਧ ਵਾਲੀਆਂ ਗਾਵਾਂ ਅਤੇ ਇਦੋਂ ਅੱਗੇ ਵੈੜਾਂ, 4 ਵੈੜਾਂ, ਇਹਨਾਂ ਬਾਰੇ ਪੁੱਛ ਲੈਂਦੇ ਬਾਈ ਤੋਂ ਬਾਈ ਕੀ ਡਿਟੇਲ ਹੈ ਇਹਨਾਂ ਦੀ? ਇਹ ਜੀ ਖੀਰੀ ਬੱਛੀ ਆ ਪਿਓਰ ਜੀ। ਠੀਕ ਹੈ, ਤੇ 3.5 ਮਹੀਨਿਆਂ ਦੀ ਗੱਬਣ ਆ ਤੇ ਇਹਦੇ ਬੱਛੀ ਵਾਲਾ ਟੀਕਾ ਲੱਗਿਆ ਹਮਰ ਦਾ ਜੀ, ਉਹ ਆਪਾਂ ਫਾਰਮ ਚੋਂ ਤਸੱਲੀ ਕਰਾ ਦਾਂਗੇ ਬੰਦੇ ਦੀ। ਠੀਕ ਹੈ। ਅੱਛਾ, 3 ਮਹੀਨਿਆਂ ਦੀ ਚੈੱਕ ਪਾਸ ਹੈ? ਜਮਾਂ ਚੈੱਕ ਪਾਸ ਹੈ। ਜਿਹਨੇ ਲਿਜਾਣੀ ਕਰਵਾ ਸਕਦਾ? ਹਾਂਜੀ ਹਾਂਜੀ। ਰੇਟ ਕੀ ਰੱਖਿਆ ਇਹਦਾ ਬਾਈ? ਰੇਟ ਇਹਦਾ 30,000 ਰੁਪਇਆ ਰੱਖਿਆ ਜੀ, ਤੇ ਬੱਛੀ ਵਾਲਾ ਟੀਕਾ ਭਰਾਇਆ ਜੀ, ਉਹਦੀ ਵੀ ਆਪਣੀ ਗਾਰੰਟੀ ਆ, ਉਹ ਗਾਂ ਕਰਮਾ 15% ਚਾਂਸ ਹੁੰਦੇ ਆ ਜੀ ਕਹਿੰਦੇ ਬਈ ਬੱਛੇ ਦੇ। ਠੀਕ ਹੈ ਹਾਂਜੀ, 30,000 ਇਹਦਾ ਰੇਟ ਰੱਖਿਆ। ਕੋਈ ਪਾਸੇ ਮਾੜਾ ਦੋਸਤੋ, ਬੱਛੀ ਦੇਖ ਲਓ ਤੁਸੀਂ, ਖੀਰੀ ਹੈ ਹਜੇ, ਇਹਦਾ ਚਿਹਰਾ ਦੇਖ ਸਕਦੇ ਹੋ ਤੁਸੀਂ, 3 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਸੋ ਜਿਹੜਾ ਵੀਰ ਖਰੀਦੇ ਕਰਵਾ ਸਕਦੇ ਹੋ ਚੈੱਕ, ਤੁਸੀਂ ਤੁਹਾਨੂੰ ਇਹ ਛੋਟ ਹੋਊਗੀ। ਕੋਈ ਵੀਰ ਆਉਂਦਾ ਜਿਹਨੇ ਪਸ਼ੂ ਖਰੀਦਣਾ ਆਪਦੀ ਤਸੱਲੀ ਕਰਨਾ, ਉਹਦਾ ਹੱਕ ਹੁੰਦਾ। ਇਹਦੋਂ ਅੱਗੇ ਇੱਕ ਸਿੰਗਾਂ ਵਾਲੀ ਵੈੜ, ਇਹ ਕਿਵੇਂ ਦੰਦੋ ਬਾਈ? ਇਹ ਜੀ ਦੁੰਦੀ ਆ, 2 ਦੰਦ। ਇਹ ਕਿੰਨੇ ਚਿਰ ਦੀ ਚੈੱਕ ਪਾਸ? 3.5 ਮਹੀਨੇ ਦੀ ਵੀ ਇਹ ਗੱਬਣ ਆ ਜੀ। ਠੀਕ ਹੈ, ਇਹਦਾ ਰੇਟ ਕੀ ਰੱਖਿਆ? ਇਹਦਾ ਰੇਟ 28,000 ਰੁਪਇਆ ਜੀ। 28,000 ਦੋਸਤੋ, ਸਿੰਗ ਹੈਗੇ ਆ ਸਾਹਮਣੇ, ਤੁਸੀਂ ਦੇਖ ਲਓਗੇ, 2 ਦੰਦ ਹੈ,
ਬਰੀਡ ਚੰਗੀ ਹੈ, ਸਿੰਘ ਜਿਹੜੇ ਉਹ ਦਗਾਏ ਨਹੀਂ ਗਏ ਹੈ। ਇਹ ਵੀ ਫਾਰਮ ਦੇ ਵਿੱਚੋਂ ਆਈ, 3.5 ਮਹੀਨਿਆਂ ਦੀ ਗਾਭਣ ਚੈੱਕ ਪਾਸ ਕਨਫਰਮ ਆ। ਥਣ ਮੈਂ ਤੁਹਾਨੂੰ ਇਸ ਕਰਕੇ ਬਹੁਤੇ ਨਹੀਂ ਦਿਖਾ ਰਿਹਾ ਵੀ ਜਿਹੜਾ ਵੀਰ ਆਵੇ ਆਪ ਤਸੱਲੀ ਕਰੇ, ਹਾਲਾਂਕਿ ਨਿਖੜਵੇ ਇਹਨਾਂ ਦੇ ਥਣ ਸੋਹਣੇ ਥਣ ਹੈਗੇ ਇਹਦੇ ਵੀ, ਬਾਕੀ ਤਸੱਲੀ ਤੁਸੀਂ ਆਪ ਆ ਕੇ ਕਰੋ। ਇਹ ਦੋ ਕਨਫਰਮ ਤੁਹਾਨੂੰ ਦੱਸਦੀਆਂ ਤੇ ਇਹ ਤੋਂ ਅੱਗੇ ਇੱਕ ਹੋਰ ਕਨਫਰਮ ਚੈੱਕ ਪਾਸ ਵੱਛੀ। ਇਹ 7 ਮਹੀਨਿਆਂ ਦੀ ਗੱਭਣ ਆ ਵੱਛੀ ਜੀ। 7 ਮਹੀਨਿਆਂ ਦੀ ਗੱਭਣ ਹੈ। ਦੰਦੋ ਕਿਵੇਂ ਇਹ? ਇਹ ਚੌਕ ਦੇ ਦੰਦ ਕੱਢਦੀ ਹੈ ਜੀ। ਚੌਕ ਦੇ ਦੰਦ ਕੱਢ ਰਹੀ ਹੈ। ਇਹਦਾ ਰੇਟ ਕੀ ਰੱਖਿਆ? ਇਹਦਾ ਰੇਟ ਤਾਂ ਫੋਨ ਤੇ ਕਰਾਂਗੇ, ਚੰਗੇ ਪੈਸਿਆਂ 'ਚ ਹੀ ਵੇਚਾਂਗੇ ਜੀ, ਕਈ ਵਾਰੀ ਕੋਈ ਹੁੰਦਾ। ਹਾਂਜੀ ਠੀਕ ਹੈ ਦੋਸਤੋ, ਚੌਕ ਦੇ ਦੰਦ ਕੱਢਣ ਲੱਗੀ ਹੈ ਤੇ 7 ਮਹੀਨਿਆਂ ਦੀ ਗੱਭਣ, 2 ਮਹੀਨੇ ਰਹਿ ਗਏ ਇਹਦੇ ਸੂਨ 'ਚ। ਉੱਤੋਂ ਢਾਂਚਾ ਚੰਗਾ, ਕੱਦ ਚੰਗਾ, ਬਾਕੀ ਦੁੱਧ ਜਿਹੜਾ ਉਹ ਲਾਉਣਾ ਸ਼ੁਰੂ ਕਰਤਾ, ਹਜੇ ਬਹੁਤਾ ਨਹੀਂ ਲਾਇਆ ਪਰ ਹਵਾਨਾ ਜਿਹੜਾ ਉਹਦਾ ਮੁੱਢ ਬਣਾਉਣਾ ਸ਼ੁਰੂ ਕਰਤਾ ਇਹਨੇ। 2 ਮਹੀਨੇ ਰਹਿੰਦੇ ਦੱਸੋ ਇਹਦੇ ਸੂਨ ਦੇ ਵਿੱਚ। ਅੱਗੇ ਇੱਕ ਹੋਰ ਵੱਛੀ, ਇਹ ਵੱਛੀ ਖੀਰੀ ਆ ਜੀ। ਖੀਰੀ ਹੈ ਹਾਂਜੀ, ਗੱਭਣ ਖਾਲੀ ਆ ਜੀ। ਖਾਲੀ ਹੈ ਹਾਂਜੀ, ਠੀਕ ਹੈ। ਇਹ ਆਪਾਂ ਸੇਲ ਨਹੀਂ ਕਰਨੀ, ਇਹ ਤਾਂ ਉਹੀ ਸ਼ੌਂਕ ਨੂੰ ਬਸ, ਇਹ ਤਾਂ ਜੀ ਜਾ ਆ ਗਿਆ ਜੀ, ਘਰੇ ਰੱਖਣੀ ਹੈ। ਅੱਛਾ, ਘਰੇ ਰੱਖਣੀ ਹੈ ਹਾਂਜੀ। ਦੋਸਤੋ ਇਹ ਵੱਛੀ ਮਗਰ ਵੱਛੀ ਨੂੰ ਸਾਫ ਸੂਫ ਬਹੁਤ ਹੈ ਜੀ, ਠੀਕ ਹੈ ਹਾਂਜੀ, ਦੇਖੋ ਘਰੇ ਰੱਖਣੀ ਹੈ ਦੋਸਤੋ ਵੀਰ ਨੇ, ਤੇ ਇਹ ਖਾਲੀ ਹੈ ਵੈਸੇ ਇਹ। ਸੋ ਇਹ ਦੋਸਤੋ ਵਿਕਰੀ ਵਾਲੇ ਨਾਗ ਸੀਗੇ ਜਿਹੜੇ ਤੁਹਾਨੂੰ ਦਿਖਾਤੇ, 3 ਵਹਿੜਾਂ ਗੱਭਣ ਚੈੱਕ ਪਾਸ ਤੁਸੀਂ ਕਰਵਾ ਸਕਦੇ ਹੋ, ਆਪਦਾ ਡਾਕਟਰ ਨਾਲ ਲੈ ਕੇ ਆਇਓ। ਇੱਥੋਂ ਵੀ ਜੇ ਡਾਕਟਰ ਵੀਰ ਕੋਈ ਕਈ ਵਾਰ ਸੁਖਾਨੰਦ ਚੋਂ ਪਤਾ ਕਰਨਾ ਰਾਤ ਤਾਂ ਵੀ ਮਿਲ ਜੂਗਾ। ਤੇ ਇਹ ਗਾਵਾਂ 3 ਤੁਹਾਨੂੰ ਦਿਖਾਈਆਂ ਦੋਸਤੋ, ਦੁੱਧ ਵਾਲੀਆਂ ਜਿਹੜੀਆਂ ਬਹੁਤ ਸੋਹਣੀਆਂ ਗਾਵਾਂ। ਇੱਕ ਗਾਂ ਜਿਹੜੀ ਉਹ ਵਿਕੀ ਵੀ ਹੈ, ਵੈਸੇ ਤੁਹਾਨੂੰ ਦਿਖਾ ਦਿੰਦਾ ਇਹ ਸੇਲ ਹੋ ਚੁੱਕੀ ਹੈ। ਤੋਰਦੇ ਨੂੰ ਮਾੜਾ ਬਾਈ, ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ ਦੋਸਤੋ, ਚੰਗੀ ਗਾਂ ਆਉਂਦੀ ਹੈ ਬਾਈ ਕੋਲ, ਇਸ ਕਰਕੇ ਇਹ ਗਾਂ ਦਿਖਾ ਰਹੇ ਹਾਂ। ਹਾਲਾਂਕਿ ਇਹ ਸੇਲ ਹੋ ਗਈ ਹੈ, ਉਹ ਸਾਹਮਣੇ ਵੀਰ ਬੈਠੇ ਇੱਥੇ ਜਿਨ੍ਹਾਂ ਨੇ ਪਾਸ ਕੀਤੀ ਹੈ ਥੋੜ੍ਹਾ ਟਾਈਮ ਪਹਿਲਾਂ ਹੀ। ਸੋ ਇਹ ਸੇਲ ਹੋ ਗਈ ਹੈ। ਸੋ ਬਸ ਠੀਕ ਹੈ ਵੀਰੇ। ਸੋ ਦੋਸਤੋ ਜਿਹੜੇ ਨਾਗ ਵਿਕਰੀ ਵਾਲੇ ਸੀਗੇ ਉਹ ਤੁਹਾਨੂੰ ਇੱਧਰ ਦਿਖਾਏ ਹੈ, ਉਹ ਗਾਂ ਚੌਂਕ ਵਜੋਂ ਤੁਹਾਨੂੰ ਦਿਖਾਈ ਕਿਉਂਕਿ ਚੰਗੀ ਗਾਂ ਵੀਰ ਕੋਲ ਆਈ ਸੀ, ਹੁਣੇ ਸੇਲ ਹੋਈ ਹੈ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ। ਪਸ਼ੂ ਜਿਹੜਾ ਖਰੀਦਣਾ ਹੋਵੇ ਆਪਦੀ ਤਸੱਲੀ ਨਾਲ ਖਰੀਦੋ, ਮਿਹਰਬਾਨੀ।